ਨੇ 60 ਖਾ ਲੇ ਤੇ ਮਹੀਨਾ ਇੱਕ ਇਹਨੂੰ ਖਵਾਵਾਂਗੇ। ਬੜਾ ਕੰਮ ਚੋਰ ਬੰਦਾ ਏ। ਚਲੋ ਆਓ ਫਿਰ, ਰਾਜੂ ਵਿਚਾਰਾ ਰਹਿ ਗਿਆ ਮੇਰੇ ਨਹੀਂ, ਪਾਣੀ ਪਾਲਾ ਪੂਰਾ ਲੱਗਦਾ। ਮੈਂ ਖਾ ਜਾਣੇ, ਮੇਰੀ ਸੁਣ ਲਾ ਗੱਲ, ਹੈਂ ਮੈਂ ਖਾ ਜਾਣੇ। ਕੱਟ ਕਰ ਤੂੰ ਪਰਾਂ, ਹੁਣ ਵਲੌਗ ਬਣਦਿਆ ਨਾ, ਵਲੌਗ ਬਣਦਿਆ ਉਮੀਦ। ਇਹ ਸਾਨੂੰ ਆਂਦਾ ਵੀ ਮੈਂ 60 ਗੋਲ ਗੱਪੇ ਖਾ ਜੂੰਗਾ ਸੂਜੀ ਵਾਲੇ, ਤੇ ਇਹਨਾਂ ਹੀ ਆਪਾਂ ਕਰ ਲਿਆ ਚੈਲੰਜ, ਤੇ ਜੇ ਤੋਂ 60 ਨਾ ਖਾਧੇ ਗਏ ਤੇ ਮਹੀਨਾ ਇੱਕ ਸਾਨੂੰ ਖਵਾਉਣੀ। 100 ਦੇ 100 ਦੇ ਕਹਿ ਦੇ ਜਿੰਨੇ ਦੇ ਆਪਾਂ ਖਾ ਸਕੀਏ, ਤੇ ਜੇ ਇਹਨੇ 60 ਖਾ ਲਏ ਤੇ ਮਹੀਨਾ ਇੱਕ ਇਹਨੂੰ ਖਵਾਵਾਂਗੇ। 60 ਚੜ ਕੇ ਦਹਾਂ ਇਹਦੇ ਨਾਲੇ ਨੇ ਭਜੇ, ਟੱਟੀਆਂ ਲੱਗ ਜਾਣੀਆਂ ਇਹਨੂੰ। 60 ਗੋਲ ਗੱਪੇ ਖਾ ਜੂਗੇ। ਮੈਂ ਗੱਲ ਕੀਤੀ, ਹੈਂ ਮੈਂ ਗੱਲ ਕੀਤੀ, ਆਹੋ 30 ਆਂਦਾ ਈ, 30 ਆਂਦੇ ਤੇਰੀ ਪੁੜ ਪੁੜ ਹੋ ਜਾਣੀ ਥੱਲੇ। ਵੱਡਾ ਆਇਆ ਤੂੰ ਚੈਲੰਜ ਕਰੂ, ਮੈਂ ਆਖਿਆ ਮੈਂ ਕਹਿੰਦਾ ਨਹੀਂ ਖਾਧੇ ਜਾਣੇ, ਹੈਂ ਕਿੰਨੇ ਦੇ 60 ਖਾਣੇ ਮੇਰੇ ਤੋਂ ਨਹੀਂ ਖਾਧੇ ਜਾਣੇ, ਮੈਂ ਕਹਿੰਦਾ ਝੂਠ ਮਾਰਾਂ। ਤੁਸੀਂ ਗੁਰੂ ਤੁਸੀਂ ਰੱਬ ਨੂੰ ਥੱਲੇ ਲਾਉਣ ਤੱਕ ਜਾਣਦੇ ਤੁਸੀਂ, ਹੁਣ ਗੁੱਸਾ ਚੜਦਾ ਇਹਨੂੰ। ਦੁੱਧ ਕਢਾ, ਬਣਿਆ ਚੌਧਰੀ ਤੂੰ, 60 ਗੋਲ ਗੱਪੇ ਖਾਓ, ਇਹਦਾ ਨਾਂ ਪਾ ਦੋ 60 ਗੋਲ ਗੱਪੇ। ਬਾਬਾ ਥੋੜਾ ਝੂਠ ਵੀ ਨਾ ਥੋੜਾ ਪਤਾ ਹੁੰਦਾ ਬੰਦੇ ਨੂੰ, ਲਿਮਿਟ ਨਾ ਪਰ ਤੁਸੀਂ ਜ਼ਿਆਦੀ ਹੱਤ ਕਰਾਈ ਜਾਂਦੇ। ਮਜ਼ਾਕ ਨੀ ਕਰਦੇ ਤੂੰ, ਸੀਰੀਅਸ ਹਾਂ। ਗਾਵਾਂ ਦਾ ਚੱਲਣ ਦਿਆ ਕੰਮ, ਨਾਲ ਨਾਲ ਹੀ ਹਾਸਾ ਮਜ਼ਾਕ ਨਾਲ ਹੀ ਨਾ ਕੰਮ ਕਰੀ ਜਾਈਦਾ, ਤੇ ਬਾਕੀ ਮੇਰੇ ਭਰਾ ਵਲੋਗ ਨੂੰ ਪਿਆਰ ਦਿਆ ਕਰੋ, ਵੇਖਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਬਾਕੀ ਦੱਸਿਆ ਕਰੋ ਕਿ ਕਿਹੋ ਜਿਹੇ ਕੰਟੈਂਟ ਦੀ ਤੁਹਾਨੂੰ ਚੀਜ਼ ਚਾਹੀਦੀ ਹੁੰਦੀ, ਆਪਾਂ ਉਹੋ ਜਿਹੀ ਕੋਸ਼ਿਸ਼ ਕਰਿਆ ਕਰਾਂਗੇ, ਸਾਰਿਆਂ ਨੂੰ ਜੂੜ ਪਾ ਦੇ ਮੇਰਾ ਬੋ। ਅਤੇ ਬਾਕੀ ਤੁਸੀਂ ਵੇਖੋਗੇ ਫਿਰ ਹੀ ਆ, ਹਾਂ ਵੀ ਜੇ ਤੁਹਾਡੇ ਵੱਲੋਂ ਰਿਸਪੋਂਸ ਨਾ ਆਇਆ ਫਿਰ ਬੰਦੇ ਦਾ ਮਨ ਖੱਟਾ ਜਾਂਦਾ, ਬਾਕੀ ਰੀਲਾਂ ਰੂਲਾਂ ਤੁਸੀਂ ਹੱਥ ਕਰਾਉਣ ਦੇ ਆਪਾਂ ਵੀ ਕਰਾਈ ਜਾਂਦੇ। ਅਤੇ ਬਾਕੀ ਮੇਰੇ ਭਰਾ ਖੇਡੀ ਕੇ ਰੱਖੋ ਕੰਮ, ਬੰਦੇ ਨੇ ਗਾੜੀ ਕੇ ਹੱਥ ਸੜਨਾ, ਅੱਡੋ ਰੱਬ ਤੋਂ ਡਰੋ, ਰੱਬ ਤੋਂ ਮੰਗੋ ਜੋ ਮੰਗਣਾ, ਠੀਕ ਹੈ ਨਾ। ਇੱਥੇ ਕੋਈ ਕਿਸੇ ਨੂੰ ਦੇ ਕੇ ਖੁਸ਼ ਨਹੀਂ ਜੀ, ਕੋਈ ਵੀ ਕੰਮ ਕਾਰ ਕੋਈ ਵੀ ਕਿਸੇ ਨੇ ਸਲਾਹ ਲੈਣੀ ਆ ਜਾਂ ਦੇਣੀ, ਕੋਈ ਨਹੀਂ ਖੁਸ਼, ਠੀਕ ਆ। ਜਿੰਨੀ ਕੁ ਆਪਣੀ ਸੋਚ ਆ, ਜਿੰਨਾ ਕੁ ਆਪਾਂ ਨੂੰ ਪਤਾ, ਆਪਾਂ ਗਿਆਨ ਦੇ ਦਿੰਦੇ ਹਾਂ। ਅਤੇ ਬਾਕੀ ਕੋਈ ਟੀਕੇ ਦੀ ਕੋਈ ਜਾਂਚ ਜਾਂ ਕੋਈ ਪੁੱਛਣਾ ਪੱਛਣਾ ਸਨੈਪਚੈਟ 'ਤੇ ਮੈਸੇਜ ਕਰ ਲਓ, ਆਪਾਂ ਹਰ ਇੱਕ ਨੂੰ ਰਿਪਲਾਈ ਦੇਈਦਾ ਹੈ ਨਾ, ਪਤਾ ਹੀ ਆ ਬਾਕੀ ਵੀਰਾਂ ਭਰਾਵਾਂ ਨੂੰ। ਅਤੇ ਬਾਕੀ ਰੀਲਾਂ 'ਚ ਵੀ ਆਪਾਂ ਇੱਕ ਰੋਜ਼ ਦੀ ਰੀਲ ਪਾਈ ਦੀ ਗਾਵਾਂ ਦੀ, ਬਾਕੀ ਜਿਹੜੀ ਚਬੱਚੇ ਦੇ ਵਿੱਚ ਕਲੀ ਮੈਂ ਨਾ ਆਹ ਦੇਖੋ ਤੋੜੇ 'ਚ ਰੱਖੀ ਆਪਾਂ, ਆਹ ਤੋੜੇ 'ਚ ਕਲੀ ਪਾ ਕੇ ਰੱਖੀ, ਇੱਦਾਂ ਮੈਂ ਨਾ ਵੀ ਕਲੀ ਪਾ ਕੇ ਰੱਖਿਆ ਕਰੋ ਤੁਸੀਂ ਵੀ, ਜਿਹੜੀਆਂ ਗਾਵਾਂ ਮੌਤ ਪੀਂਦੀਆਂ ਇਹਦੇ ਨਾਲ ਬੜਾ ਜ਼ਿਆਦਾ ਫਰਕ ਪੈਂਦਾ ਮੌਤ ਦਾ। ਬਾਕੀ ਚੱਲਣ ਦਿਆ ਕੰਮ ਨਾਲੋ ਨਾਲ, ਪੂਰਾ ਓਕੇ ਮਾਹੌਲ ਹੋਇਆ, ਸ਼ਾਮਾਂ ਦਾ ਵਿਊ ਵੇਖੋ ਤੁਸੀਂ 6 ਵਜੇ। ਅਤੇ ਬਾਕੀ ਆ ਜਾਓ ਤੁਹਾਨੂੰ, ਹੈਂ ਮੁੱਕਰ ਨਹੀਂ ਦੇਣਾ, ਬਣ ਗਈ ਵੀਡੀਓ।
ਹੋਰ ਵਲੌਗ ਕਿਹੜੇ ਕੰਮ ਨੂੰ ਬਣਦੇ ਆ? ਲੱਗਿਆ ਮਰ 200 ਬਣਾਇਆ ਜੀ, 100 ਦਾ 200 ਬਣਾਇਆ, 100 ਆ ਫਿਰ ਕਿਸੇ 100 ਦਾ 200 ਗੋਲ ਗੱਪਾ ਬੇਚਾਰੇ ਨੇ ਕਰਨਾ ਓਹੋ ਜਿਹਾ ਹਿਸਾਬ, ਉਮੀਦ ਤੇਰਦੇ ਨੀ ਪਤਾ ਨੀ ਬਾਹਰ ਕਿਰਾਏ ਬਣਨੇ ਬਿਕੇ ਰਹਿਣ ਦੇ ਇੱਥੇ ਇਹੋ ਚੀਜ਼ ਇਹ ਪਾ ਲੱਗ ਬੜਾ ਕੰਮ ਚੋਰ ਬੰਦਾ ਏ, ਆਹੋ ਤੇ ਹੋਰ ਕੌਣ ਕਿਰਾਏ ਦੇ ਘਰ ਇਹਨੂੰ ਕਲਾਓ ਇਹਨੂੰ ਯਾ ਮੋਟਰ ਲੱਗੇ ਯਾਦ ਨੂੰ ਜਾਵੇ ਮੈਂ ਤਾਂ ਵਧੀਆ ਪਰ ਤੇਰੇ ਬੜਾ ਗੁੱਸਾ ਉਹ ਬੰਦਾ ਬਹੁਤ ਖਰਾਬ ਹੋ ਗਿਆ ਕਿਹੜਾ ਮੂਰਖ ਇੱਧਰ ਤੇ ਸਕੀਮ ਪਾਉਣ ਲੱਗਾ ਹੈ ਬੇਕੇ ਕੀ ਕਹਿੰਦੇ ਜੀ ਵਿਕਰਮ ਕੌਣ ਸਕੀਮ ਪਾਉਣ ਲੱਗਾ ਤੇਰੇ ਤੇ ਇਹ ਦੱਸ ਕਾਲਿਆ ਆ ਜੇ ਦੱਸਿਓ ਮੈਂ ਝੂਠ ਮਾਰਿਆ ਪਰੇ ਮਾਰ ਉਹਨੂੰ ਬਹਿਣ ਦੇ ਨਹੀਂ ਨਹੀਂ ਕਿਰਾਏ ਤੇ ਪਾਉਣਾ ਇਹਨੂੰ ਬਣਿਆ ਚੌਧਰੀ ਏ ਲਿਆ ਮੂੰਹ ਲਿਪੜਿਆ ਤੇਰਾ ਸਬਜ਼ੀ ਨਾਲ ਗੱਲਾਂ ਕਰਦਾ ਉਹ ਜਾ ਜਾਵਾਂ ਕਿੱਥੇ ਮਿਸ ਹੈ ਮਿਸਤਰੀ ਸਾ ਸਤਿ ਸ੍ਰੀ ਅਕਾਲ ਆਇਓ ਕਰ ਦੀ ਕਿਰਾਏ ਦਾ ਆਖਣ ਦੇ ਬਸ ਬਸ ਚਲੋ ਕਰਾ ਲੱਗੋ ਇੱਕ ਜਣ ਨਾਲ ਆਹੋ ਆ ਜਾਓ ਤੋਰੀਆਂ ਨੀ ਗੇ ਇਹ ਵਲੌਗ ਪੈਣਾ ਹੀ ਕਿਤੋਂ ਜਾਣਾ
ਚਲੋ ਆਓ ਫਿਰ, ਰਾਜੂ ਵਿਚਾਰਾ ਰਹਿ ਗਿਆ ਮਰੇ ਤਾਂ ਹੀ ਪਾਣੀ ਪਾਲਾ ਪੂਰਾ ਲੋਕੀ ਦੁੱਧ ਹੀ ਕਰੀ ਜਾਂਦੇ ਆਪਾਂ ਲੱਸੀ ਕਰ ਦਾਂਗੇ ਕੀ ਹੁੰਦਾ ਰਵਨੀਤ ਭਾਜੀ ਨੀ ਲੱਸੀ ਚ ਮਿਲਾਵਟ ਕਰਨ ਦੇ ਨਹੀਂ ਲੱਸੀ ਦੀ ਲੜਾਈ ਜਿੰਨੀ ਮਰਜ਼ੀ ਵਧਾਈ ਜਾ ਉਹਦੇ ਚੱਲ ਆਓ ਫਿਰ ਚਲਾਈਏ ਕੰਮ ਅਸੀਂ ਚਲੋ ਮੁੜਿਓ ਆ ਜਾਓ ਡਰਾਈਵਰ ਸਾਹਿਬ ਡਰਾਈਵਰ ਸਾਹਿਬ ਚੱਲੀਏ ਇਹ ਬ੍ਰਾਈਟਨੈਸ ਬੜੀ ਵੇਖ ਧੁੱਪ ਨਾਲ ਘੱਟ ਗਈ ਹੈ ਇਹ ਕੀ ਚੱਕਰ ਮੈਨੂੰ ਵਿਕਣ ਦਾ ਤੇਰਾ ਸ਼ੁਕਰ ਲੈਣ ਦਾ ਮੈਂ ਹੁਣੇ ਚੱਲੀ ਆ ਗਿਆ ਰਾਜ ਚਲਾਈਏ ਕੰਮ ਵਲੌਗ ਰੋਜ਼ ਹੀ ਆਇਆ ਕਰੂ ਯਾਰ ਲਗਭਗ ਨਾ ਖੁਸ਼ੀ ਤੀਜਾ ਕੈਮਰਾ ਮੈਂ ਨਹੀਂ ਆ ਬਿਕਾ ਬਹੂਗਾ ਬਣਿਆ ਚੌਧਰੀ ਤੋਂ ਆਏ ਵਾਹ ਇੱਧਰ ਬਹਿ ਗਈਆਂ ਲੈਣਾ ਕਿੱਦਾਂ ਲਿਆਉ ਬਿਕਾ ਹੁਣ ਹੋਰ ਲੱਗਾ ਮੇਰੇ ਮੂੰਹ ਸੁਣਨਾ ਆਹ ਚੀਜ਼ ਵਿੱਚ ਵਾਹ ਟੋਆ ਹੈ ਸਿਸਟਮ ਕੀ ਵਾ ਕਿ ਵੀ ਆ ਇਧਰ ਆ ਜਾਰਾ ਜੋੜਾ ਬਣਾ ਤਾ ਹੈ ਇਧਰ ਨੂੰ ਕਰੀ ਚਲੀਏ ਕੱਢ ਕੇ ਮਿੱਟੀ ਆਹ ਇੱਥੇ ਲਈ ਆਈ ਹੈ ਇੱਥੇ ਲੈ ਆਪਾਂ ਲਾ ਲਈ ਇਹਦਾ ਢੇਰ ਮਿੱਟੀ ਪੂਰੀ ਪੋਲੀ ਆ ਹੌਲੀ ਹੌਲੀ ਚੁੱਕੀ ਜਾਵਾਂਗੇ ਪੋਲੀ ਰਹਿ ਜਾਣੀ ਫੇਰ ਫਾਇਦਾ ਉਹਦੇ ਵਿੱਚ ਮੈਂ ਤਾਂ 9 ਇੰਚੀ ਮਾਰ ਕੇ ਤੁਸੀਂ ਲੰਘ ਦੇ ਜਾਣਾ ਬਾਹਰ ਅੰਦਰ ਨੂੰ ਅੰਦਰ ਲੱਗਦਾ ਫੇਰ ਪੁਲਾ ਲਾਈ ਨੂੰ ਸਾਰੀ ਮੁਸਾ ਵਾਜ ਇਹ ਸਾਰੇ ਨੂੰ ਜਿੱਦਾਂ ਮੁਸਾ ਵਾਜ ਇਹ ਪਲਾਗ ਮਿੱਟੀ ਨਾਲ ਹੀ ਮੁਸਾ ਮਾਰਦੇ ਆ ਇਹ ਤਾਂ ਥੱਲੇ ਵੱਢ ਕੇ ਸਾਰੇ ਮਿੱਟੀ ਖੇਚੀ ਲੈ ਜਾਓ ਲੈ ਕੇ ਪਤਾ ਲੈ ਵੜਿਆ ਦਾ ਇਹਨਾਂ ਮਾਸਾ
ਵੈਰੀ ਗੁੱਡ ਵੈਰੀ ਗੁੱਡ ਬੜੀ ਡਰਾਈਵਰੀ ਉਮੀਦ ਆਪਾਂ ਵੀ ਸ਼ਰਮ ਕਰ ਲਈਏ ਆਪਾਂ ਪਾਵਰ ਦਾ ਕੋਈ ਵਿਖਾ ਦੇ ਕਰੀਏ ਤੂੰ ਅੰਨਾ ਤੂੰ ਅੰਨਾ ਅੰਨਾ ਐਸੇ ਗਲਾ ਬਸ ਪੂਰੀ ਹੁਸ਼ਿਆਰੀ ਮਾਰਨ ਦਿਆ ਚੱਲ ਚੱਲ ਚੜੇ ਆ ਕੀ ਲੈ ਡਾਕਟਰ ਜਾ ਭਰਾਓ ਦਵਾਈ ਚੱਲ ਆ ਪਿੱਕੇ ਪਾਣੀ ਪੀ ਲਈ ਇੱਥੇ ਦਵਾਈ ਭਰਾ ਲਈ ਆ ਜਾ ਫਿਰ ਹੈਂ ਖਾਲੀ ਉਹ ਨਾ ਖਾਲੀ ਹੋਣਾ ਉਹ ਲਿਆ ਪਿੱਕੇ ਪੱਠੇ ਖਾਣ ਦੀ 109 ਨੰਬਰ ਵੇਖੀ ਬੱਚਾ ਨਾ ਚੜ੍ਹਦੇ ਵਲੋਗ ਕੱਲ ਦਾ ਸ਼ੁਰੂ ਕੀਤਾ ਅੱਜ ਪੂਰਾ ਹੋਣਾ ਵਾ ਗਾਂ ਲਿਆਵੇਂਗਾ ਆਉਣੀ ਕਰੋ ਪਰਸੋਂ ਚੱਲ ਇੱਕ ਦੇ ਭਰਾਵਾ ਤੂੰ ਤੇਰੀ ਮਾਸੀ ਨੂੰ ਚੱਲ ਜਾ ਖੋਲੋ ਡਾਕਟਰ ਸਾਹਿਬ ਬੂਗਾ ਖੋਲ ਲੋ ਰਸਾ ਲਾਈ ਘੁੱਟ ਗਏ ਬਾਬਾ ਤੈਨੂੰ ਪਤਾ ਹੀ ਨਾ ਰਸਾ ਕਿੰਨਾ ਲੱਗਦਾ ਇਹ ਬੋਲੀ ਨੇ ਛੱਡ ਗਈ ਹੀਟ ਅਤੇ ਇਹਨੂੰ ਲੱਗੇ ਹੁਣ ਆਪਾਂ ਟੂਬ ਭਰਾਉਣ ਦਵਾਈ ਜਿਹੜੀ ਮੈਂ ਇਹਨਾਂ ਨਾ ਉਹ ਭਰਾਇਆ ਕਰੋ ਲੱਗੇ ਆ ਦਵਾਈ ਭਰਾਉਣ ਜਾਣਾ ਹੀ ਨਹੀਂ ਘਰੇ ਰਹਿ ਮੈਂ ਕੱਲਾ ਹੋਣਾ ਗਾਲਾਂ ਤੇਰਾ ਕਿੰਨਾ ਕੁ ਚੱਲਦਾ ਤੁਹਾਡੇ ਰਿਸ਼ਤੇਦਾਰ ਨੀ ਮੇਰੇ ਮਾਹੌਲ ਮਾੜੇ ਲੱਗੇ ਟੂ ਭਰਨ ਐਮ ਐਸ ਡੀ ਦੀ ਮੈਟਰੀ ਸੈਫਟ ਸੈਫ 20 ਦਿਨਾਂ ਤੋਂ ਬਾਅਦ ਮੁੜ ਕੇ ਜੋ ਗਾਂ ਬੋਲੂਗੀ ਨਾ 650 ਸੀ ਨਾਲ ਹੀ ਰੇਟ 650 ਓਕੇ ਮਾਹੌਲ ਹੋਇਆ ਜੱਗੀ ਪੂਰਾ ਪੂਰਾ ਨਾਲੇ ਵੇਖ ਪੀ ਗਏ ਅੱਜ ਗੱਡੀਆਂ ਘੁੰਮਣਗੀਆਂ ਆਉਣਾ
ਤੇ ਹੈਗਾ ਥੋੜਾ ਜਿਹਾ ਅਸੀਂ ਵੀ ਜਾ ਕੇ ਗਾਵਾਂ ਚੋਣੀਆਂ ਸੀ ਅੱਜ ਲੱਗੂ ਪਤਾ ਕੀ ਬਣਦਾ ਘੁੰਮਣ ਗਿਆ ਨਹੀਂ ਸਰ ਗਿਆ ਹੁੰਦੇ ਜਿੰਨੀ ਕਪੈਸਿਟੀ ਆਏ ਵਾਹ ਲਾਲੇ ਤੈਨੂੰ ਛੱਡਣ ਵੀ ਜਾਣਾ ਪਊਗਾ ਕੀ ਕਹਿੰਦੇ ਜੀ ਲਾਲੇ ਛੱਡਣ ਜਾਣਾ ਪਊ ਤੈਨੂੰ ਤਿੰਨ ਵਜੇ ਚਾਰ ਵਜੇ ਆਪਾਂ ਤੁਰ ਪੈਣਾ ਕਰੋ ਤੁਸੀਂ ਤੇ ਘਰੇ ਹੀ ਹੋ ਤੁਰਨਾ ਤੇ ਅਸੀਂ ਤੁਸੀਂ ਤੇ ਕੰਧਾਂ ਨੂੰ ਹੱਥ ਪਾ ਕੇ ਪਰੇ ਹੋ ਜਾਓਗੇ ਕਿੰਨੇ ਵਜੇ ਜਾਣਾ ਠੰਡੀ ਵਜੇ ਜਾਣਾ ਪੰਜ ਛੇ ਵਜੇ ਜਾਣਾ ਜਦੋਂ ਧੁੱਪ ਹੀ ਖਾਓ ਰੂੜੀ ਸੁੱਟਣ ਦੇ ਟਰਾਲੀ ਉਡਾਣ ਲਈ ਖਾਲੀ ਦਾ ਖੁੱਬ ਗਈ ਉਹਦਾ ਜ਼ੋਰ ਲਵਾਈ ਕਾਕੂ ਗੁਰਲੀ ਚ ਪਿਆ ਗੁਰਗਾਹ ਮੇਰੇ ਖਿਆਲ ਰਿਟਾਇਰ ਹੋਣ ਵਾਲਾ ਜੀ ਫੌਜ ਚੋਂ
ਨਹੀਂ ਸਹੀ ਗੱਲ ਹੀ ਇਹ ਗੱਲਾਂ ਦੀ ਅਸੀਂ ਦੌੜ ਲਾਉਣ ਜਾਇਆ ਕਰਨੀ ਨਾ ਉਹ ਕੋਲਾ ਥੋਕ ਜਾਂਦਾ ਸੁੱਟਣਾ ਸਾਰਿਆਂ ਨੂੰ ਮਗਰ ਮਗਰ ਅਸੀਂ ਜਾ ਲੈ ਕੇ ਮੈਂ ਗੋਪੀ ਅਸੀਂ ਤਿੰਨ ਚਾਰ ਜਣੇ ਅਸੀਂ ਪੂਰਾ ਪੂਰੇ ਚਾਦਰ ਭਾਈ ਭਾਈ ਸਪਰਿੰਟਾਂ ਮਾਰਨੀਆਂ ਤਿੰਨ ਭਰਤੀ ਵੇਖਣ ਗਏ ਤੇ ਉਹ ਦੌੜ ਕੱਢ ਗਿਆ ਤੇ ਅਸੀਂ ਉਹਦੇ ਮੂੰਹ ਵੱਲ ਵੇਖੀਏ ਅਸੀਂ ਉੱਦਾਂ ਦੇ ਉੱਦਾਂ ਦੇ ਰਿਟਾਇਰ ਹੋਣ ਵਾਲਾ ਜੀ ਉਦੋਂ ਦਾ ਭਰਤੀ ਹੋਇਆ ਕਿਹੜੇ ਸਮੇਂ ਦਾ ਆਪਣੀ ਉਮਰ ਦੇ ਬਾਈਕ ਸਾਰੀ ਹੈ ਕਹਾਂ ਨਾ ਦੱਸੀ ਕਿਤੇ ਫੋਨ ਬਲੌਗ ਚ ਨਾ ਸਾਡੀ ਮਾਮਾ ਮਾਮਾ ਤੇਰਾ ਚਰਾਣੇ ਦਾ ਜਨਮ ਤੇਰਾ ਦੇ ਹਾਲੇ ਬਾਈਆਂ ਦਾ ਆਹੋ ਤੂੰ ਪੈਣ ਦੀ ਲੜਾਈ ਵੇਲੇ ਦਾ ਹਾਈ ਮਾਮਾ ਮੇਰਾ 97 ਦਾ ਜਨਮ ਵਾ ਨਹੀਂ ਨਹੀਂ ਤੇਰਾ ਤਾਂ 2002 ਦਾ ਹੈ ਇਹਦਾ ਫਿਊਚਰ ਬਣਦੇ ਅਜੇ ਮੇਰੇ ਵੀ ਨਾਲੇ ਲਾਈਫ ਨਹੀਂ ਸੈੱਟ ਹੋਈ ਲਾਈਫ ਬੜਾ ਘੋਣਾ ਜੇ ਉਦਣ ਜਦੋਂ ਇਹਦਾ ਜਨਮ ਦਿਨ ਉਦਣ ਇੱਧਰ ਹੀ ਬਿੱਲ ਦੇ ਪਹਿਲਾਂ 10,000 ਦਾ ਬਣਾਇਆ 10,000 ਦਾ ਲਾਇਆ 10,000 10,000 ਦਾ ਲਾ ਦੇਣਾ ਅੱਛਾ ਇਹਨੇ ਤਾਂ ਤੇ ਲੋਕੀ ਕੇਕ ਹੀ ਲਿਆਉਂਦੇ ਆ ਜਿੰਨੇ ਤੁਸੀਂ ਸਾਰੇ ਲਾਉਣੇ ਉਹ ਤੇ ਇੱਕ ਭਾਜੀ ਆਈ ਹੈ ਮੈਂ ਤੇਰੇ ਲਿਆਂਦਾ ਤੂੰ ਹੋਰ ਇਦਾਂ ਹੀ ਆ ਕੇ ਹੀ ਨਹੀਂ ਲਿਆਉਂਦਾ ਗਿਆ ਤੂੰ ਨਾ ਜੀ ਨੂੰ ਜੀ ਆ ਨਹੀਂ ਕੇਕ ਨਾ ਪ੍ਰਭਾਵ ਪੈਂਦਾ ਹਣਾ ਸਹੀ ਗੱਲ ਮਾਦਾ ਅੱਗੇ ਕਹਿੰਦੇ ਜੀ ਆਦੀ ਸਾਰੇ ਬਾਹਰੀ ਮੰਡ ਖਾ ਆਉਂਦੇ ਜੇ ਅੱਜ ਘਰੇ ਬਣਾਇਆ ਮੈਂ ਤੇਰਾ ਰੱਦਾ ਹੁਣ ਘਰੇ ਆਉਣ ਕੇ ਕੇਕ ਦੇ ਬੜਾ ਵਰ ਜਾਣਾ ਨਾ ਕੇਕ ਦੇ ਬੜਾ ਵਰਨਾ ਕਿਉਂ ਕਿਉਂ ਦੋ ਹਣਾ ਫਿਰ ਉਹ ਜਿਹੜਾ ਲੈ ਕੇ ਆਉਂਦਾ ਰਿਹਾ ਉਹਦੇ ਲਈ ਕੀ ਗੱਲ ਨਾ ਖੜੋਗੇ ਨਹੀਂ ਦੋ ਕੇਕ ਲਿਆਉਣੇ ਪੈਣੇ ਜੀ ਫਿਰ ਪਾਰਟੀ ਦੇ ਵੱਖ ਵੱਖ ਕਰੋਣੇ ਇੱਕੋ ਦੇ ਜਿੱਦਾਂ ਬੱਕੂ ਵੱਸੇ ਦੱਸਾਂ ਇੱਕੋ ਦੇ ਹੀ ਡੰਮ ਦੇ ਨਾਲ ਮੇਰੀ ਗੱਲ ਸੁਣ ਇਹ ਨਹੀਂ ਕੰਮ ਵਾਲਾ ਖਾਣਾ ਫਿਰ 400 ਲੱਗਣਾ ਹੀ ਆ ਭਾਵੇਂ ਟੁੱਟੇ ਦੇ ਦੋ ਡਾਂਗਾ ਹੋਰ ਮਾਰ ਦੇ ਅੱਜਾ ਮਰਿਆ ਸਹੋਦਾ ਵੀ ਕਹਿੰਦੇ ਸ਼ਾਮਾਂ ਲੜੀਆਂ ਲਾਉਣ ਵਾਲਿਆਂ ਵੀ ਆਉਣਾ
ਟੇਬਲ ਕੱਲੇ ਨਹੀਂ ਆਖੇ, ਕੈਟਰਿੰਗ ਵਾਲੇ ਵੀ ਆਖੇ ਆ, ਜਨਰੇਟਰ ਪਾ ਲਿਆ ਅਸੀਂ ਘੁੱਦੇ ਗਾ ਕਹਿੰਦਾ ਬੱਤੀ ਵੀ ਜਾ ਸਕਦੀ, ਪਾਰਟੀ ਖਰਾਬ ਨਾ ਹੋਈ। ਨਹੀਂ ਇਹ 4 ਵਜੇ ਬਹਿ ਜਾਣਾ, 4 ਵਜੇ ਸੱਭਿਆਚਾਰ ਵਾਲੇ ਵੀ ਨਹੀਂ 4 ਵਜੇ ਜਾ ਰਹੀ ਦੁਪਹਿਰ ਦੂਜਿਆ, ਹੁਣ ਕਿੰਨਾ ਟਾਈਮ ਹੋਇਆ? 3 ਤਿਆਰੀ ਕਰ ਲਾਂਗੇ ਤੇ ਬਾਕੀ ਬਾਕੀ ਜਿਹੜੇ ਗੈਸਟ ਆ ਉਹ ਬਾਅਦ ਚ ਆ ਜਾਣਗੇ। ਤਰੀ ਨਾ ਲੱਭੇ ਮਣੀ ਹੈਗਾ ਮੇਰੇ ਨਾ, ਉਹ ਮਣੀ ਆ, ਬਾਬਾ ਆ, ਦਲੇਰਾ ਆ, ਦਲੇਰਾ ਦਲੇਰਾ ਖਾਊ, ਮੀਟ ਖਾ ਲੈਂਦਾ ਘਰ ਘਰ ਘੁਮਾ ਜਦੋਂ ਬੁੱਢਾ ਗਿਆ ਸ਼ੇਰ ਦੀ ਬਿੱਲੀ ਬਣ ਜਾਣੀ, ਹੋ ਜਾਣਾ ਬਿੱਲੀ ਬਣ ਜਾਣੀ ਤੱਕ ਜਾਣਾ। ਮੱਖਣ ਆਉਂਦਾ ਹੁੰਦਾ ਜ਼ਿਆਦਾ, ਤੁਸੀਂ ਲੰਮੇ ਟੂਰ ਤੇ ਚੱਲੇ, ਮੈਂ ਘਰੇ ਚੱਲੇ ਆ, ਚੌਲਾਂ ਪਾਲੀਆਂ ਸਮੋਸੇ ਦੇ ਪਿੰਡ ਦੇ ਡੇਢਾ ਆਇਆ ਪੀਲੇ ਬੰਨੇ ਜੁੜੇ ਘਰ ਦੀ ਆ ਕੇ ਕੱਲ ਚੌਲ ਗੁਰੂਆ ਗਿਆਨੀ ਹਲਕਾ ਉਦਣ ਹੋ ਜਾਏ ਜੋਧੇ ਕਰੇ ਗਿਆ ਹੈ ਓਏ ਜੱਗੀ ਦੋਵੇਂ ਜਾ ਤੂੰ ਲਾ ਲਾ ਪੀਜ਼ਾ ਖਾਣ ਨਹੀਂ ਜੋਦਾ ਆ ਗਿਆ ਨਹੀਂ ਵੇਖੇ ਉਹ ਸੰਧੂ ਜੱਟੀ ਜਿਹੜੀ ਆਹੋ ਓਏ ਸੈਂਡ ਕਰੀ ਸੈਂਡ ਕਰੀ ਮੈਂ ਵੀ ਚੱਲਦਾ ਮੱਜੀ ਬੋਲ ਕੇ ਤੁਹਾਡੇ ਕੋਲੇ ਗੇੜਾ ਮਾਰੇ ਤੈਨੂੰ ਸੈਂਡ ਕਰਾਂ ਮੰਨੋਂ ਕਰਦੀ
ਕਈ ਵਾਰ ਤੁਹਾਡਾ ਹੀ ਆਉਂਦਾ ਵਾਜੇ ਮੁੜ ਕੇ ਕਾਰ ਚੱਲੀਏ ਮੁੜੇ ਇਹਨੇ ਵੀ ਜਾਣਾ ਯਾਰ ਤੇਰੀ ਵੈਸੇ ਵੀ ਨੀਂਦ ਮਾੜੀ ਹੁੰਦੀ ਹਰ ਵਾਰ ਕੋਈ ਹੁਣ ਕਹਿ ਰਿਹਾ ਕਿ ਮੰਮੀ ਨੀ ਘਰੇ ਰਾਏ ਬਾਬਾ ਬੁੱਢਾ ਸਾਹਿਬ ਕਿਰਪਾ ਕਰਿਓ ਭਰਾਵਾਂ ਚੱਲ ਵੀ ਦਿਮਾਗ ਲਈ ਇਹਦਾ ਵੀ ਏਦਾਂ ਹੀ ਕਹਿ ਦਿੰਦਾ ਯਾਰ ਚੰਗਾ ਮਿਲਦੇ ਹੋ ਨਾ ਜਨਮਦਿਨ ਤੇ ਪਹਿਲਾਂ ਮਿਲ ਜਾਣਾ ਆਪਾਂ ਬਾਏ ਬਾਏ ਰਾਜੂ ਦਾ ਸਾਡੇ ਕਿਹੜਾ ਹੁੰਦਾ ਰਾਜੂ ਲਓ ਵੀ ਮਿੱਤਰੋ ਇੰਨੇ ਨਾਲ ਕਰਦੇ ਹਾਂ ਵਲੋਗ ਦੀ ਸਮਾਪਤੀ ਬਾਕੀ ਤੁਹਾਨੂੰ ਮਿਲਾਂਗੇ ਅਗਲੇ ਵਲੋਗ ਦੇ ਵਿੱਚ ਬਾਕੀ ਖਿੱਚ ਕੇ ਰੱਖੋ ਕੰਮ ਭਰਾ ਮੇਰੇ ਠੀਕ ਹੈ ਬਾਕੀ ਆਪਾਂ ਵੀ ਆਪਦੇ ਨੂੰ ਪੂਰਾ ਕੰਮ ਖਿੱਚਿਆ ਠੀਕ ਹੈ